बिस्मिल्लाहिर्रहमानिर्रहीम। सजनो इस्लामाबाद चो एक दवा वला मैं डॉक्टर उस्मान अलवेंदा पिया। खैर है, खुश हो, तकड़े हो, ताजे हो। मैं पिछो टेंशन दे उते ते परेशानी नु ते वीडियो बनाई आमी ते तो नाल बात कराक ले आमी याद होसी तो कू। बल्कि वो टेंशन दे उते मैं वो गाल याद आ गई वा तोरे नाल ना वंडाऊ ते चंगी गाल कहनी। ओ ए आज भी डॉक्टर को जो बंदा गए ना वन उनको आ किसी डॉक्टर आके जो भी तकू टेंशन को दूर रह गया कर, टेंशन को बच। वहां के डॉक्टर साहब हौले हलवा पिछो नाल बैठी है ये ने अपनी रन दा लई पिया। खैर रन टन टेंशन तो कह नहीं होंगी, लेकिन मैं तो हाल देना हां कि थी रन्ना टेंशन भी हो जन। बाकी सियाणा सबद्या साड़ा बेणी हैं, साड़ा भजाया हैं, धीरियन साड़ा। मसला ये वे कि जवान जरा थका त्रुटा घर हो इडे उडो रोल फेल ते जले पूछ दे घर अते ओ चाही बैठी होंदी फिलाना ए भी गाल थी कि ओ भी ए भी गाल की थी कि है, तो ओ में लिस्ट बनाई बैठी होंदी है। अते लिस्ट दे वेच होंदे कि बंदा जो आया ओ शुदा टेंशन च आ गया। अच्छा एक ते गल ही बाती वाली टेंशन वला सस दी टेंशन दी गई उंदे हाल लीते वत मां जले मिली जवान को उत उंदी जाल दा हाल लीता जो भी तेरी जाल ए दी नहीं खाली बैठी है। बस बंदा शुदा बंबीरी बनया वे ब्याह कोई हाल कह नहीं। अच्छा वला रन्ना क्या करें जन ए भी करें जन जिन्हें को ताल्लुक यो ना थे अपना पैदा ज्यादा पोला पोला रह गया सारा कुछ पीछे में कूड़ ते दबी रहा सन ए भी बीमारी थी गई जुल में चा जुल फिलानी जाते ए तेरा छुआर बीमार है डांधे दर्द ए इनको घेंजुल ए बा इनको बुखार आया पाए इनको ए बा मसला इनको ए बा मसला है। वो बंदे को हर वेले उन फायदा है कि थीने कि जो भी आप ही कचावे ते चढ़ी रह गई वो कचावे तो नहीं रह गए मतलब ये मोटरसाइकिल ते भावे गाजियां ते भावे जेरा कुछ, लेकिन इन कसूर असर जवाने का भी है। कसूर क्या है मैं अज दू गल करे सा बड़े जोर दया थोड़ा कौड़िया ते हैं मिठे ही हैं थोड़ा फायदा है। मैं कौन क्या मेरे तुहाडे नाल जेड़ा ते कहनी आदा मैं ये ख्वाहिश होसी जो भी मेरे भिरा सुखी रावन टेंशन को आजाद रावन। जवाने का कसूर ए वे मतलब रन्ना जो घर बैठे छो दया ओ बाले को पाली पैन वो सारा कुछ कीती पैन उन्हें कोई इवें ढकी पैन जिमें कोई मतलब ये है कि कोई माल बधी पिया हुई ने ये बिली ढांढे वेन अदा ये ढांढे नहीं इन्हें को उधरा टुरा फिरा किता बारो घिन गया कि चक्कर चक्कर लवाया जेकर बांध ते बैठो तो मच्छी पकड़नी है बिली नाल की गया कि शहर के नजदीक हो तो बारो कित घिन गया एक तो घर वाले को टाइम दिता ए कहने के दरवाजा बंद तू सारी दुनिया जाने फिर दो उन्हें कोई वली वारिस का नहीं होता एक उन्हें हक मैं ये गाल करनी है। अच्छा दूसरी मैं ये गाल करनी है कुछ खुशकिस्मत हैं जिन्हें रन्ना घर सियाणिया हैं और मेरे को पता है 90% 95% अक्सर सियाणे हैं ठीक है ना। अदा मैं तो कोई जवाब देने मतलब तो कोई दसा पा सियाणे हैं वो क्या करेंगे सेहत को किमें सेहत का किमें ख्याल रखेंगे हूं तो मैं एक गाल दसा इंको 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 गंठ बधना है जिन्हें सियाणिया साड़िया बेणी हैं सियाणिया धीरी हैं सियाणिया साड़िया भजाया घर बैठे हैं वो क्या करे सन बालें की सफाई का ख्याल रखे सन। हूँ वी डॉक्टर आते तीर मारे वी गाल सुनाई आई सफाई का घेरी नहीं रखती मैं तो मैं दसे सी में आदा तुम जल्द सुन सो तो समय जाओ सी जो भी मैं कितना वाला तुरा फायदा करना पा निगाह रखनी रखेंदे बालें दे नहू तो नहीं वे थी है हाजी वी नहू है अद्धा ही जरासीम होंगे इो जो टुकुर खमींदे डेडे दर्द है दस्त लगे पैन तबीयत खराब है नहू कट्टी रखना है। अच्छा बया इन्हें हाथ धुआवना वाह वाह डॉक्टर अद्धा करोड़ा अरब रुपए मुल्क खर्च करें दे आलमी इदारा सेहत करें दे इन्हें हाथ किवें धुआवना मतलब यह है कि हाथ जो धुआवने उन्हें को साबुन नाल धुआने वाला उन्हें अंगलिए अंगली मारने बालें दे जिहड़े हाथ धुआवने उनका यह तरीकाकार है कि वह सही तरीके नाल हाथ धोए सन ते टुकुर खोसन इवें टुकुर नहीं देना आया जिले बाल जो टुकुर ते बैठे तुसा उन्हें हाथ धुआए नहीं या कहना ये सियाणिया सड़िया धीरी बेणी जिहड़िया घर च बैठे हैं वह बाले नाल इवें करे सन। भी एक गाल भी गाल करिए भी गाल ये जो बाथरूम गए ये जो लैटरीन गए वल्या जो है साबुन नाल हाथ धोते नहीं या कहना एक पूछने वाला है कहना भी सब को वड़ी गाल साडे इलाके ने विच बालें दे डांदे सी दर्द है डांदे दर्द सी छुआर दा हणू पकड़ी पाए वह तो जाल आग सी छुआर को घंजोल डॉक्टर दो भाई ये जो डॉक्टर दे पिछो रुलदा वदे ते हस्पतालें दे पिछो ते दवाएं दे पिछो ते बालें को ढाक ते चाती वदे अदा तुसा सैर सपाटे वास्ते वेसो मेरा हां ठरसी तुसा तू जले बालें को हस्पतालें की दीवे दाओ से
ਮੇਰਾ ਹਾਂ ਨਹੀਂ ਠਰਦਾ ਕਹੇ ਨਾ ਅੱਲਾ ਕਰੇ ਵੀਰਾਨ ਥੀਵੇ ਨਾ ਹਸਪਤਾਲ ਅੱਲਾ ਕਰੇ ਇਹ ਲੈਬਾਰਟਰੀਆਂ ਵੀਰਾਨ ਥੀਵੇ ਅੱਲਾ ਕਰੇ ਸਟੋਰ ਵੀਰਾਨ ਹਰ ਜਗ੍ਹਾ ਇਹਦੇ ਉੱਤੇ ਪੈਸਾ ਨਾ ਲੱਗੇ ਸਾਡਾ ਤੁਸੀਂ ਸੈਰ ਸਪਾਟੇ ਕਰੋ ਇਹ ਪੈਸੇ ਬਾਲਣ ਦੇ ਖਰਚ ਕਰੋ ਹੁਣ ਵੀ ਆਖਰੀ ਗੱਲ ਸਮਝਾ ਤੋ ਮੈਂ ਜਿਹੜੀ ਟੈਨਸ਼ਨ ਵਾਲੀ ਗੱਲ ਸਹੀ ਹੈ ਇਹ ਸਫਾਈ ਦਾ ਖਾਸ ਖਿਆਲ ਕਰਨੇ ਬੋਲਾ ਸਭ ਕੋਲੋਂ ਵੱਡੀ ਗੱਲ ਹੈ ਕਿ ਜਿਹੜੇ ਬਾਲ ਕੋ ਰਾਤ ਕੋ ਸੁੰਮਣ ਕੋਲੋਂ ਪਹਿਲੇ ਉਹ ਬੁਰਸ਼ ਤੇ ਪੇਸਟ ਕੀਤੇ ਦੰਦ ਕੀਤੇ ਮੁਸਾਗ ਲਏ ਕੁਝ ਕੀਤੇ ਅਗਰ ਕਹਿ ਨਹੀਂ ਕੀਤਾ ਜ਼ਾਲ ਤੇਰੀ ਸਿਆਣੀ ਕਹਿ ਨਹੀਂ ਸੁਣ ਗਏ ਮੇਰੇ ਕਿਨੇ ਸਾਰੇ ਬਾਲੇ ਕੋ ਦੰਦੇ ਚ ਸੁਰਾਖ ਥੀ ਗਏ ਦੰਦ ਚ ਕਾਣ ਪੈ ਗਏ ਮਸੋੜੇ ਜਿਹੜੇ ਨਾ ਉਤਰਿਆ ਮਰਹਾਇਆ ਪੱਕ ਗਏ ਵਾਤ ਪੱਕਾ ਪੈ ਰੋਲੇ ਵੇ ਇਹ ਤੇਰੀ ਜ਼ਾਲ ਸਿਆਣੀ ਕਹਿ ਨਹੀਂ ਆ ਸੁਣ ਗਏ ਹੁਣ ਤੁਸੀਂ ਆਖੋ ਡਾਕਟਰ ਤੇ ਵੱਡਾ ਤਜਰਬਾ ਦਾ ਤਜਰਬਾ ਹੈ ਮੈਂ ਕੋ ਪਰਦੇ ਨਹੀਂ ਦੇ ਕਰੇ ਡਾਕਟਰੀ ਅੱਛਾ ਉਹਦੇ ਵਿੱਚ ਇਹ ਹੈ ਕਿ ਰੋਜ਼ਾਨਾ ਤੁਹਾਡੀ ਘਰ ਵਾਲੀ ਅਗਰ ਬਾਲੇ ਦੇ ਦੰਦ ਸਾਫ਼ ਕਰਿੰਦੀ ਹੈ ਤੇ ਠੀਕ ਹੈ ਅੱਛਾ ਵੀ ਇੱਕ ਗੱਲ ਇੱਕ ਵਾਰੀ ਜ਼ੋਰ ਦੀਏ ਕਿਆ ਬਾਲ ਜਿਹੜੇ ਸੀ ਉਹ ਦੰਦ ਕੱਢੇ ਨਾ ਪਏ ਤੇ ਉਹ ਦਸ ਦਿਨ ਡਾਕਟਰ ਤੋਂ ਗਿਣ ਲੈ ਹਾਂ ਮਾਰਕਾ ਇਹ ਦੰਦ ਜੋ ਨਿਕਲਦੇ ਨੇ ਦਸ ਤੇ ਥੀਨ ਉਹ ਦੰਦੇ ਨਿਕਲਣ ਦਾ ਦਸਤੇ ਨਾਲ ਕੋਈ ਤਾਲੁਕ ਹੈ ਨਹੀਂ ਹੁੰਦਾ ਤੁਹਾਡੀ ਰੰਨ ਨਾਲ ਤਾਲੁਕ ਹੈ ਇਹ ਜਿਹੜੇ ਦਸਤ ਪੇਟ ਉਹ ਰੰਨ ਨਾਲ ਕਿਵੇਂ ਤਾਲੁਕ ਹੈ ਉਹਦੀ ਮਾਲ ਦੀ ਮਾਂ ਨਾਲ ਤਾਲੁਕ ਹੈ ਕਿਵੇਂ ਬਾਲ ਕੁਝ ਡੰਦ ਨਿਕਲਦੇ ਨੇ ਉਹ ਮਰਹਾਏ ਵਿੱਚ ਪੈਂਦੇ ਸੁਰਕਾਰ ਸੁਰਕਾਰ ਜੋ ਪੈਂਦੇ ਜਿਹੜੀ ਜਹਾਜ਼ ਤੇ ਹੁੰਦੀ ਉਹ ਮੂੰਹ ਦਬੇਂਦੇ ਉਹ ਚੱਕ ਪੈਂਦੇ ਅੱਛਾ ਉਹ ਜਿਹੜੇ ਸ਼ਹੀ ਹੁੰਦੇ ਨੇ ਉਹ ਉਤਰਿਆ ਜਰਾਸੀਮੇ ਵਾਲੇ ਆਉਂਦੇ ਨੇ ਪੇਟ ਖਰਾਬ ਥੀ ਗਿਆ ਸਾਰਾ ਕੁਝ ਥੀ ਗਿਆ ਹੁਣ ਇੱਕ ਤੇ ਇਹ ਸਿਹਤ ਵਾਲਾ ਖਿਆਲ ਰੱਖਣੇ ਸਫਾਈ ਵਾਲਾ ਬਾਲਿੰਦ ਦਾ ਖਿਆਲ ਰੱਖਣੇ ਤੋ ਅਗੂ ਡਾਕਟਰ ਤੋਂ ਨਾ ਮੰਨਣਾ ਪੋਸੀ ਮੇਰਾ ਇੱਥੇ ਬਹੁ ਵੱਡੀ ਇਸਲਾਮਾਬਾਦ ਜੀ ਮਾਰਾ ਤੇ ਮੇਰੇ ਕੋਲੋਂ ਇੱਕ ਸਰਜਨ ਆਇਆ ਉਹ ਅਗੀ ਤੀ ਸਰਜਰੀ ਦਾ ਹਸਪਤਾਲ ਬਣੇ ਨੂੰ 2-4 ਲੱਖ ਰੁਪਇਆ ਰੋਜ਼ ਤੇਰੇ ਖਾਤੇ ਚੋ ਸੀ ਮੈਂ ਕਿਹਾ ਦਾ ਮੈਂ ਇੱਥੇ ਕਿੰਝਾ ਕਾਲਜ ਬਣੇ ਸਾਂ ਔਰ ਉਹਦਾ ਮਕਸਦ ਇਹੋ ਸੀ ਹਸਪਤਾਲ ਖਤਮ ਕਿਵੇਂ ਕਰਨਾ ਠੀਕ ਹੈ ਇਹ ਗੱਲ ਦੀ ਤੋਕ ਵਾਲੀ ਸਮਝ ਨਾ ਹੋ ਸੀ ਮੈਨੂੰ ਸਮਝ ਆ ਗਈ ਹੈ ਇਹ ਵਾਸਤੇ ਮੈਂ ਸਜਣੇ ਵਾਸਤੇ ਪੀਟਾਂ ਦਾ ਖਣਾ ਅਗਲੀ ਗੱਲ ਤੇ ਆਖਰੀ ਗੱਲ ਸਫਾਈ ਵਾਲਾ ਮਾਮਲਾ ਤੇ ਪਤਾ ਲੱਗ ਗਿਆ ਨਾ ਤੋਕੂ ਹੁਣ ਆਖਰੀ ਗੱਲ ਮੈਂ ਇਹ ਦੱਸਣਾ ਪਿਆ ਇਹ ਟੈਨਸ਼ਨ ਵਾਲਾ ਜਿਹੜਾ ਮਸਲਾ ਹੈ ਇਹ ਜਿਹੜਾ ਜਵਾਨ ਜੋ ਘਰ ਅੰਦੇ ਤੇ ਉਹ ਰਨ ਪਟੋਕੜਾ ਬੱਧੀ ਬੈਠੀ ਹੈ ਨਾ ਤੇ ਤੂੰ ਸਾਫ਼ ਸੁਥਰੀ ਥੀ ਕਰ ਕੋਈ ਮੁਸਾਗ ਕੋਈ ਸੁਰਖੀ ਕੋਈ ਕਸ਼ ਹੈ ਪਾਏ ਦਾ ਹਾਂ ਠਾਰ ਕਹਿਣਾ ਲਿਸਟਾਂ ਹੀ ਗੱਤੀ ਬੈਠੀ ਹੈ ਸੱਸ ਦੇ ਜਿਹੜੇ ਸੱਸਰੀ ਕੋਲੋਂ ਤੇ ਕੱਖ ਨਹੀਂ ਰੰਨਾ ਸਾਡਿਆਂ ਮੈਂ ਵੈਸੇ ਇੱਕ ਨੁਸਖਾ ਦੱਸੇ ਨਾ ਜੋ ਵੀ ਅਗਰ ਸੱਸ ਕੋ ਜ਼ਹਿਰ ਦੇਣੀ ਹੋਵੇ ਨਾ ਮਾਰਨਾ ਹੋਵੇ ਸੱਸ ਕੋ ਮਾਰਨਾ ਕਿਵੇਂ ਵੇ ਮੈਂ ਕੋਈ ਨਜ਼ਰ ਤੇ ਵੀਡੀਓ ਵੱਡੀ ਥੀ ਵੈਸੀ ਨਾ ਲੇਕਿਨ ਸੱਸ ਕੋ ਮਾਰਨ ਦਾ ਤਰੀਕਾ ਮੈਂ ਇੱਕ ਦੱਸਣਾ ਚਾਹ ਉਹ ਇੱਕ ਚੁਹਿਰ ਗਈ ਸ਼ਾਦੀ ਜੋ ਥਈ ਸੱਸ ਦੇ ਰੋਜ਼ ਜਿਹੜੇ ਹੋਣ ਉਹ ਡਿੱਠੇ ਮੈਂ ਕਾਕਾ ਵਨ ਤੇ ਅੱਬਾ ਫੌਤੀ ਗਿਆ ਉਹ ਕੋਈ ਉਹਦਾ ਚਾਚਾ ਬਣਿਆ ਹੋਇਆ ਹਕੀਮ ਸਾਹਿਬ ਕੋਲੋਂ ਪੁੱਛੇ ਸੀ ਸੱਸ ਕੋ ਮੈਂ ਮਾਰਨਾ ਕੋਈ ਜ਼ਹਿਰ ਦੇ ਉਹ ਸੋਚੇ ਵੀ ਹੁਣ ਮੈਂ ਕਿਆ ਆਖਾਂ ਉਹ ਕੋ ਆਖ ਸੀ ਮੇਰੀ ਧੀ ਗੱਲ ਇਹ ਜ਼ਹਿਰ ਮੈਂ ਦੇਣਾ ਲੇਕਿਨ ਯਕਦਮ ਨਾ ਮਰ ਸੀ ਕਿਉਂਕਿ ਤੁਹਾਡੇ ਰੋਜ਼ ਜਿਹੜੇ ਉਹਨੇ ਪਤਾ ਲੱਗ ਗਈ ਸੀ ਕਹਿ ਜ਼ਹਿਰ ਦਿੱਤੀ ਹੈ ਮੈਂ ਤਾਂ ਪੂੜਿਆ ਨੇ ਨਾ ਇਹ 6 ਮਹੀਨੇ ਤੱਕ ਲੇਕਿਨ ਤੇ ਸੱਸ ਦੀ ਖਿਦਮਤ ਜ਼ੋਰ ਦੀ ਕਰਨੀ ਹੈ ਇਤਨਾ ਕਰਨੀ ਹੈ ਇਤਨਾ ਕਰਨੀ ਜੋ ਇਹ ਪਤਾ ਨਾ ਲੱਗੇ ਪੂੜਿਆਂ ਕੌਣ ਖੜੀ ਪੀ ਲੈਂਦੀ ਹੈ 6 ਮਹੀਨੇ ਜੋ ਥੈਨ ਜਲੇ ਉਹ ਸੱਸ ਦੀ ਖਿਦਮਤ ਹੀ ਕੀਤੀ ਰਹੇਗੀ ਖੁਸ਼ਾਮਾਦੀ ਕੀਤੀ ਰਹੇਗੀ ਉਹ ਜਿਹੜਾ ਮੂੰਹ ਤਰੁੰਬ ਗਿਣਿਆ ਉਹ ਹਾ ਸਹੀ ਕਰਿੰਦੀ ਹੈ ਚਾ ਪਿੱਛੇ ਸੱਸ ਆਪਣੀ ਨੌਂ ਦੀਆਂ ਸਿਫਤਾਂ ਸ਼ੁਰੂ ਥੀ ਗਈ ਹੈ ਨੌਂ ਦੀਆਂ ਜਿੱਤਾਂ ਵੰਨੇ ਬੋਲੇ ਕੋ ਪਤਾ ਲੱਗੇ ਮੇਰੀ ਸੱਸ ਤੇ ਡਾਢੀ ਚੰਗੀ ਹੈ ਮੈਂ ਗਲਤੀ ਕੀਤੀ ਗਣੀ ਆਈ ਗੁਜਰੀ ਜ਼ਹਿਰ ਖਵਾਈ ਗਣੀ ਇਹ ਤਾਂ ਹੁਣ ਮਰ ਪੋਸੀ ਇਹ ਤੇ ਮੇਰੀ ਸੱਸ ਹੋਵੇ ਪਈ ਇਹ ਤੇ ਡਾਢੀ ਖਾਸ ਹੈ ਇਹ ਤੇ ਜਿੱਦਾਂ ਕਿਦਾ ਮਰਿਆ ਤਾਰੀਫਾਂ ਵਧੀ ਕਰਦੀ ਹੈ ਪਿੱਛੇ ਬੋਲਾ ਵੱਲ ਗਈ ਹਕੀਮ ਕੋ ਆਖੇ ਸੀ ਮੈਂ ਕੋ ਹੁਣ ਮੈਂ ਕੋ ਅਰਮਾਨ ਹੈ ਕਿ ਮੈਂ ਜਿਹੜੀ ਸੱਸ ਕੋ ਜ਼ਹਿਰ ਪੀ ਲਈ ਰਹਿ ਗਿਆ ਮੈਂ ਅਧਿਆ ਹੁਣ ਦਾ ਅਸਰ ਖਤਮ ਥੀ ਹੋ ਸੱਸ ਮੇਰੀ ਖਾਸ ਥੀ ਗਈ ਹੈ ਉਹ ਅਗੇ ਮੇਰੀ ਧੀ ਤੇ ਗੁਜ਼ਾਰ ਕਹਿਣਾ ਦਿੱਤੀ ਆਮੀ ਤੇ ਕੋ ਮੈਂ ਵਿਟਾਮਿਨ ਦਾ ਗੋਲੀਆਂ ਰਗੜ ਤੇ ਦਿੱਤੀ ਆਮੀ ਸੱਸ ਕੋ ਖਵਾਈ ਰਹੇ ਲੇਕਿਨ ਉਹਦਾ ਇਤਰਾਮ ਕਰੇ ਸੇ ਅਦਬ ਕਰੇ ਸੇ ਉਹਦੇ ਮੂੰਹ ਤੇ ਨਾਥੀ ਸੇ ਉਹਦਾ ਮੂੰਹ ਨਾ ਤਰੁੰਬੇ ਸੇ ਛਿੱਤੀ ਨਾਥੀ ਸੇ ਉਹ ਆਪੇ ਤੇਰੇ ਨਾਲ ਚੰਗੀ ਥੀ ਸੀ ਉਹ ਸੀ ਖੰਡ ਖੀਰ ਥੀ ਗਿਆ ਉਹਦੇ ਬਾਅਦ ਸੱਸ ਹੀ ਮਰ ਗਈ ਠੀਕ ਥੀ ਗਿਆ ਜਿਹੜੇ ਨਹੀਂ ਲਾਉਣੇ ਘੜੇ ਦੇ ਵਿੱਚ ਪਏ ਕੋ ਔਖਾ ਨਹੀਂ ਕਰਨਾ ਬਾਲੇ ਦੀ ਸਫਾਈ ਦਾ ਖਿਆਲ ਰੱਖਣੇ ਔਰ ਖਾਮ ਖਾ ਵਾਸਤੇ ਢਾਕ ਤੇ ਨਹੀਂ ਚਾਤੀ ਰਾਵਣਾ ਇਹ ਜੋ ਵੀ ਜੁਲੋ ਹੁਣ ਹਿੰਦੋ ਡਾਕਟਰਾਂ ਤੋਂ ਜੁਲੋ ਬੋਲਾ ਰੰਨਾ ਮਾਂਜਿਆਂ ਥੀਂਦੇ ਨਾ ਦਾਵੇ ਇਵੇਂ ਕੂੜ ਤੇ ਬਿਮਾਰ ਥਿਆ ਪਿਆ ਹੁੰਦਾ ਮੇਰਾ ਅਧੜਾ ਕਹਿ ਨਹੀਂ ਤੇ ਮੇਰਾ ਸਿਰ ਕਹਿ ਨਹੀਂ ਤੇ ਮੇਰਾ ਹਾਂ ਕਹਿ ਨਹੀਂ ਤੇ ਮੇਰਾ ਇਵੇਂ ਖੁਮਾਰ ਹੈ ਦੱਬੀ ਰਾਂਜਨ ਕੂੜ ਉਹਦੀ ਵਜ੍ਹਾ ਤੁਹਾਡੀ ਹੈ ਤੁਹਾਡੀ ਕਿਆ ਵਜ੍ਹਾ ਹੈ ਤੁਹਾਡੀ ਵਜ੍ਹਾ ਇਹ ਹੈ ਕਿ ਤੁਸੀਂ ਇਹਨੇ ਕਿਤੇ ਟੋਰ ਫੇਰ ਕੀਤਾ ਮੈਂ ਜਿਵੇਂ ਦੱਸਿਆ ਮੀ ਇਹ ਕੋਈ ਉਤਰੇ ਮਤਲਬ ਘਰ ਦੇ ਵਿੱਚ ਇਹ ਬਾਲੇ ਦਾ ਮੈਰੀ ਹਨ ਇਹ ਤੁਹਾਡੇ ਜ਼ਾਲੀ ਹਨ ਤੁਹਾਡੇ ਘਰ ਦੇ ਇਨਸਾਨ ਹਨ ਉਹਨੇ ਕੋ ਤੁਸੀਂ ਇਨਸਾਨ ਸਮਝਦੇ ਕਰਨ ਵੇ ਤੁਸੀਂ ਜ਼ਰਾ ਖਿਆਲ ਕਰੋ ਮਾਰਕਾ ਕੱਲ੍ਹ ਤੋਂ ਮੈਂ ਇੱਕ ਵੱਡੀ ਜ਼ੋਰ ਦੀ ਵੀਡੀਓ ਸੁਣਾਉਣੀ ਹੈ ਉਹ ਪਤਾ ਕਿਆ ਹੈ ਉਹ ਇਹ ਕਿ ਸਾਡੇ ਵਸੇਬ ਦਾ ਇੱਕ ਸ਼ਹਿਰ ਹੈ ਜਿਹਦਾ ਮਕਰੂਜ਼ ਹੈ ਹਿੰਦੁਸਤਾਨ ਦਾ ਸ਼ਹਿਰ ਓ ਹਿੰਦੁਸਤਾਨ ਦਾ ਦਿੱਲੀ ਮਕਰੂਜ਼ ਹੈ ਬਲਦੀਆ ਦਿੱਲੀ ਸਾਡਾ ਇੱਕ ਇਸਲਾਮ ਇਹਦਾ ਆਪਣਾ ਵਸੇਬ ਦਾ ਸ਼ਹਿਰ ਹੈ ਉਹਦਾ ਨਾਂ ਹੈ ਦਾਜਲ
سبھی کو میں تو ادا جلد حال سنے سا تو ساگ سو محسن خان لگاری تے سارا جعفر خان لگاری کیتی کیا کھڑے سا نال میں تو اوندا حال ہی سبھی کو دے سا انشاءاللہ حال ہی مارکا اجازت تھی گئی